ਆਧੁਨਿਕ ਇੰਜੀਨੀਅਰਿੰਗ ਨੇ ਸਾਨੂੰ ਇੱਕ ਤੋਂ ਇੱਕ ਬੇਸ਼ਕੀਮਤੀ ਇਮਾਰਤਾਂ ਤੋਹਫ਼ੇ ਵਿੱਚ ਦਿੱਤੀਆਂ ਹਨ। ਇਹਨਾਂ ਵਿੱਚੋਂ ਇੱਕ ਹੈ ਅਮਰੀਕਾ ਦੇ ਸੈਨ ਫਰਾਂਸਿਸਕੋ ਵਿੱਚ ਸਥਿਤ ਗੋਲਡਨ ਗੇਟ ਬ੍ਰਿਜ, ਜੋ ਕਿ 20ਵੀਂ ਸਦੀ ਦੇ ਸਭ ਤੋਂ ਸ਼ਾਨਦਾਰ ਕੰਸਟਰਕਸ਼ਨਾਂ ਵਿੱਚੋਂ ਦੂਜੇ ਨੰਬਰ ਉੱਤੇ ਆਉਂਦਾ ਹੈ। ਇਸ ਦੇ ਨਿਰਮਾਣ ਦਾ ਕੰਮ ਚਾਰਲਸ ਡੀ ਮਾਰਸ਼ਲ ਅਤੇ ਹਾਵਰਡ ਐਚ ਮੈਕਲਿੰਟਿੰਗ ਦੁਆਰਾ ਕੀਤਾ ਗਿਆ ਸੀ। ਇਸ ਦਾ ਕੰਮ 5 ਜਨਵਰੀ 1933 ਵਿੱਚ ਸ਼ੁਰੂ ਹੋਇਆ ਸੀ। 4 ਸਾਲਾਂ ਬਾਅਦ 27 ਮਈ 1937 ਵਿੱਚ ਇਹ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਸੀ। ਇਸ ਬ੍ਰਿਜ ਨੂੰ ਬਣਾਉਣ ਦਾ ਮਕਸਦ ਇਹ ਸੀ ਕਿ ਇਸ ਨਾਲ ਸੈਨ ਫਰਾਂਸਿਸਕੋ ਸ਼ਹਿਰ ਵਿੱਚ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣ। ਗੋਲਡਨ ਗੇਟ ਬ੍ਰਿਜ ਦੁਨੀਆ ਦਾ ਸਭ ਤੋਂ ਲੰਮਾ ਹਵਾ ਵਿੱਚ ਲਮਕਦਾ ਹੋਇਆ ਬ੍ਰਿਜ ਹੈ। ਗੋਲਡਨ ਗੇਟ ਬ੍ਰਿਜ ਉੱਤੇ ਹਰ ਰੋਜ਼ ਲਗਭਗ 1,50,000 ਗੱਡੀਆਂ, ਕਾਰਾਂ ਅਤੇ ਛੋਟੇ ਵਾਹਨ ਲੰਘਦੇ ਹਨ। ਗੋਲਡਨ ਗੇਟ ਬ੍ਰਿਜ ਦਾ ਰੰਗ ਨਾਰੰਗੀ ਰੰਗ ਦਾ ਹੈ। ਇਹ ਇਸ ਕਰਕੇ ਹੈ ਕਿਉਂਕਿ ਜ਼ਿਆਦਾ ਧੁੰਦ ਪੈਣ ਨਾਲ ਇਹ ਬ੍ਰਿਜ ਆਸਾਨੀ ਨਾਲ ਧੁੰਦ ਵਿੱਚ ਦਿਖਾਈ ਦੇ ਦੇਵੇ। ਇਹ ਬ੍ਰਿਜ ਇੰਨਾ ਮਜ਼ਬੂਤ ਹੈ ਕਿ ਇਹ ਰਿਕਟਰ ਸਕੇਲ ਦੇ 8 ਮੈਗਨੀਟਿਊਡ ਦਾ ਭੂਚਾਲ ਵੀ ਸਹਿ ਸਕਦਾ ਹੈ। ਕਿਹਾ ਜਾਂਦਾ ਹੈ ਕਿ ਇਸ ਪੁਲ ਦੀ ਨਿਗਰਾਨੀ ਕਰਨ ਵਾਲੇ ਆਫਿਸਰ ਨੇ ਕਈ ਲੋਕਾਂ ਨੂੰ ਆਤਮ ਹੱਤਿਆ ਕਰਨ ਤੋਂ ਬਚਾਇਆ ਹੈ, ਜੋ ਕਿ ਇੱਕ ਕਾਬਿਲੇ ਤਾਰੀਫ ਕੰਮ ਹੈ। ਇਹ ਬ੍ਰਿਜ ਵਿਸ਼ਵ ਪ੍ਰਸਿੱਧ ਹੈ, ਜਿਸ ਨੂੰ ਦੇਖਣ ਲਈ ਹਰ ਸਾਲ ਲੱਖਾਂ ਹੀ ਲੋਕ ਆਉਂਦੇ ਹਨ। ਗੋਲਡਨ ਗੇਟ ਬ੍ਰਿਜ 90 ਫੁੱਟ ਚੌੜਾ ਹੈ, ਜਿਸ ਉੱਤੇ 6 ਲੈਨ ਦੇ ਰੋਡ ਬਣਾਇਆ ਗਿਆ ਹੈ ਅਤੇ ਦੋਨੇ ਪਾਸੇ ਪੈਦਲ ਤੁਰਨ ਦਾ ਰਸਤਾ ਵੀ ਬਣਾਇਆ ਗਿਆ ਹੈ। ਇਹ ਸਨ ਗੋਲਡਨ ਗੇਟ ਬ੍ਰਿਜ ਬਾਰੇ ਕੁਝ ਰੋਚਕ ਤੱਥ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।